ਯਾਰ ਕੀ ਬਮਰੇ ਕਰੀ ਜਾਂਦਾ ਵਾ ਰਹਿਣੇ ਅਸੀਂ ਉਦਾਂ ਦੇ ਉਦਾਂ ਹੀ ਆ ਤੂੰ ਕਰੀਮਾ ਮਲੀ ਮੈਂ ਨਹੀਂ ਮਲਨੇ ਆ ਤੇਲ ਹੋ ਗਿਆ ਵਾ ਤੂੰ ਜਿੰਨਾ ਥੱਪਿਆ ਤੇਲ ਹੀ ਹੋਣਾ ਸੀ ਸਨਸਕ੍ਰੀਨ ਦਾ ਕੰਮ ਕੀਤਾ ਡਰਾਈ ਨਹੀਂ ਕਰਨਾ होटल गए हैं 10 मिनट देते हैं अभी जी ने तैयार होने ली 10 मिनट से तैयार हो गया आउटफिट चेंज करके आ गए हैं डेजर्ट सफारी लिए जा रहे हैं बमरे की वेट करने बमरा लेट करा देगा वो कहते गड्डी लैके चल जाना वा मैनू काली काली च इन्होंने कैमरा भी नहीं लैके आउन दिता वह चार्जर भी नहीं लैके आउन दिता फोन का चार्जर भी नहीं लैके आउन दिता इन्होंने काम खराब ही करता भाई वेख के आवा लेट मी चेक हिम वेट फॉर 1 मिनट बस डेजर्ट सवारी से पहुँच गए हैं इतने साढ़े को साइन करा लिए इन्होंने कि जे तुम भज्जे टुटे भज्जे कुछ होया साड़ी कोई गारंटी नहीं है बेड़ा तुहाडा ही गर्क होना है तुम अपने हिसाब नाल तुरियो तो इतने स्काफ देंगे है बट अं स्काफ नहीं ले मेरी मेरे ना अपने को पग हैगी आ सो स्काफ की लोड़ नहीं तो तां करके आप सीधे अंदर जावांगे हैलमेट भी पाउणा इत्थे कहंदे बट सानूं ओहदी भी लोड़ नहीं वाहिगुरू सच्चे पातशाह ने आ दिता है ओके माहौल गर्मी एक नंबर look who I have here can you identify this person they don't know you Professional driver. You're a professional driver professional driver doesn't need helmets they just do what they want to do No, you need a helmet. You don't have insurance. you don't have insurance you have a 10 you don't need to have a four solo ਭਾਜੀ ਸੋਲੋ ਉਧਰ ਦੋ ਬੰਦੇ ਜਾਂਦੇ ਨੇ ਗਾਈਸ ਆਪਾਂ ਸੋਲੋ ਵਾਲੀ ਲਈ ਆ ਕਈ ਓ ਮਾਈ ਗॉड ਕੱਟਾ ਪਾ ਗਈ ਜਾਨ ਜੀ Yeah, baby. Oh, bitch. ਭਾਈ ਇਹਨੂੰ ਤਾਂ ਸਟੰਟ ਹੀ ਬੜੇ ਆਉਂਦੇ ਆ ਮਰ ਜਾਣੀ ਨੂੰ ਸਾਡੇ ਕੋਲ ਸਾਂਭੀ ਨਹੀਂ ਜਾਂਦੀ ਹੜ ਕੋਲ ਹੈਂਡਲ ਡੋਲਦਾ ਉਹ ਲੈਂਦੀ ਡਾਟ ਆ ਕੇ भाई पेल झारी मार के गई वो डेजर्ट तो पार करके आ गई वापस What happened? So you're not allowed to go there? ਪਤਾ ਨਹੀਂ ਆ ਨਿੱਕਾ ਜਿਹਾ ਜਵਾਕ ਹੈਂਡਲ ਹੋਉਂਦਿਆ ਭਾਜੀ ਉਹ ਗੇਅਰ ਕੱਢਦੇ ਆਈ ਔਰ ਲੈ ਬੰਦ ਕਰ ਭਾਜੀ ਉਹੋ ਜਿਹਾ ਕਲੱਚ ਥੱਲੇ ਉਹ ਜੇ ਕਲੱਚ ਜਿਹੜਾ ਪੈਰ 'ਚ ਤੁਹਾਡੇ ਉਹ ਬ੍ਰੇਕ ਹੈ ਨਹੀਂ ਲਾ ਆਹ ਵਾ ਦੋਵੇਂ ਬ੍ਰੇਕਾਂ ਨੇ ਉੱਥੇ ਗਿਆ ਸੀ Stuck. I'm stuck, brother. I have to do reverse. What? I went through your shirt. ਉਹਦੇ ਘੱਟਾ ਪੈ ਗਿਆ ਮਾਰਾ ਮੈਂ ਫਸ ਗਿਆ
ਕੰਮ ਡਨ ਹੋ ਗਿਆ ਬਹੁਤ ਵਧੀਆ ਘੈਂਟ ਤਰੀਕੇ ਨਾਲ ਡੈਜ਼ਰਟ ਸਫਾਰੀ ਕੀਤੀ ਬੀ-ਰੋਲ ਤੁਸੀਂ ਇੰਜੋਏ ਕਰ ਹੀ ਲਏ ਹੋਣੇ ਭਾਜੀ ਤੁਹਾਡੇ ਫੋਨ 'ਚ ਬਣਾਈ ਨਾ ਵੀਡੀਓ ਉਹੀ ਹੋਣਾ ਤੇਰਾ ਪੀਸ ਉਹੀ ਮੈਨੂੰ ਵੀ ਭੇਜਿਓ ਕਿਉਂਕਿ ਸਾਰੇ ਹੀ ਨਾ ਆਪਾਂ You enjoy it? It was good. But Yeah. I'm gonna take my picture with the bird. You didn't take yesterday? ਲਾ ਲਓ ਖਿੱਚ ਦੋ ਮਾਰਨ ਦਾ ਉਸਤਾਦ ਮਾਰਨ ਦਾ Here? Can I sit here? ਵੀਰੋ ਹੌਸਲੇ ਨਾਲ ਉੱਠੀ ਅਮਰੇ ਇਹਨੇ ਡੁੱਬੜਾ ਹੀ ਕਿਤੇ ਓਏ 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 ਇਹਨੇ ਚੁੱਕ ਕੇ ਮਾਰਨਾ ਹੀ ਭੈਣ ਤੇ ਯਾਰੋ ਮੇਰੀ ਪਾਣੀ ਦੀ ਬੋਤਲ ਡੇਗੀ ਹਾਈ ਬ੍ਰਦਰ ਕਿੱਥੇ ਗਏ ਹਾਂਜੀ ਹਾਂਜੀ ਤੇ ਭੈਣ ਜੇ ਬਤਾਉਣਾ ਨਹੀਂ ਸੌਖਾ ਵੀਰੇ ਤੋਰ ਚੱਲ ਮੇਰੀ ਤਨੋ ਚੱਲ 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 ਮੇਰੇ ਕੋਲ अरे टिक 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 चल मेरे को रे टिक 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 हाय ब्रदर हेलो हेलो पाजी व्हाट्स हिज नेम इसका नाम ऊंट है आपका नाम इब्राहिम इसका है मोटू ए मोटू मोटू पीछे देख मोटू पीछे देख मोटू तू तो उसकी टुई में बढ़ गया मोटू ਠੀਕ ਹੈ ਨਾ मित्रों ਇੱਧਰ ਕਰੋ ਮੈਂ ऊंट ਤੇ ਆ ਆਉਂਦਿਆਂ ਦਵਾਈ ਨਾ ਕਲਾ ਵਾਲਾ ਹਬੀਬੀ ਕਮ ਟੂ ਦੁਬਈ ਯਾਤੀ ਮਾਰੀ ਹਾਈ ਪਿੰਗ ਓਏ ਨਾ ਕਰੋ ਤੁਹਾਨੂੰ ਇਤਬਾਈ ਨਹੀਂ ਹਟਦੇ ਤੁਸੀਂ ਮੋਟੂ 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 ਹਮਰੇ ਕੀ ਹੋਇਆ ਉੱਥੇ ਕੀ ਭਾਜੀ ਕੀ ਕਹਿੰਦਾ ਭਾਜੀ ਘਾਹ ਲਾਂਦੇ ਆ ਉਗਦਾ ਅੱਛਾ ਖਾਂਦੇ ਆ ਘਾਹ ਇੰਨੇ ਕੁ ਘਾਹ ਨਾਲ ਤੇਰਾ ਕੀ ਬਣੇਗਾ ਮੋਟੂ ਇਹਦਾ ਨਾਮ ਮੋਟੂ ਹੈ ਗਾਇਸ ਮੈਨੂੰ ਵੀ ਸਾਡੇ ਮਗਰ ਦਾ ਪਤਲੂ ਆਹੋ ਮੈਨੂੰ ਵੀ ਉਹਨੇ ਹੀ ਦੱਸਿਆ ਵੀ ਇਹਦਾ ਨਾਮ ਮੋਟੂ ਹੈ ਮੰਮਾ ਨੇ ਕਿਹਾ ਕਿ ਮੋਟੂ ਹੋ ਸਕਦਾ ਠੀਕ ਨਹੀਂ ਦੁੱਧ ਬਣਾਉਣਾ ਸੌਖੀ ਗੱਲ ਹੈ ਆਹੋ ਅਸੀਂ ਬਣ ਸਕਦੇ ਹਾਂ ਇੱਕ ਘਾਹ ਉਧਰ ਜੇ ਉਹ ਦੇਖੋ ਨਿੱਕਾ ਨਿੱਕਾ ਘਾਹ ਖਾ ਕੇ ਤੂੰ ਕਿੱਥੋਂ ਮੋਟੂ ਰਹੇਂਗਾ ਮੋਟੂ ਮੋਟੂ ਹਾਈ ਥੈਂਕ ਯੂ ਮੋਟੂ ਥੈਂਕ ਯੂ ਬ੍ਰਦਰ ਥੈਂਕ ਯੂ It's in your photo. ਹਾਂਜੀ ਓ ਸਤਾ ਧਿਆਨ ਨਾ ਲਾਣ ਦੇ ਕੱਚੇ ਓ ਮਾਈ ਓ This buddy? Hold from the side. Hold from this side? It's better for you. This better, okay. More relaxed. ਫੜ ਕੇ ਬਹਿ ਜਾਓ ਕਹਿੰਦਾ ਲੈ ਕੇ ਚੱਲਾ ਜਿਵੇਂ ਕਿਤੇ ਨਾ ਕਿਤੇ ਤੁਹਾਨੂੰ ਬੰਬਰਾ ਜੀ ਪੱਗ ਸਾਂਭ ਕੇ ਮੈਂ ਪਾਕੀ ਤੇ ਵੜੀ ਆ ਓ ਮਾਈ ਗॉड ਬੱਚਾ ਜਾਣ ਕੇ ਕਰਦਾ ਹੀ ਖੋਤੀ ਦਾ ਬੱਚਾ ਹੈ ਭਾਈ ਜਾਣ ਕੇ ਤਰਾ ਕਢਾਉਂਦਾ ਜੇ ਮੇਰਾ ਭਾਈ ਕਹਿੰਦਾ ਗੋਡਿਆ ਮੇਰਾ ਮੋਢਾ ਲੱਗੀ ਜਾਵੇ ਹਾਂ Bumrah just banged his head into the door. Oh! Anni de bachya. ਆਹੋ ਇੱਥੇ ਰੋਕਦਾ ਨਾ ਫੋਟੋ ਲੈਣੀ ਸੀ ਲੈ ਕੇ ਜਾਏਗਾ ਕਿਤੇ ਨਾ ਕਿਤੇ ਮਿੱਤਰੋ ਸਾਨੂੰ ਓ ਵਿਊ ਮਿੱਤਰੋ ਚੋਟੀ ਤੇ ਲੈ ਆਈ ਚੋਟੀ ਤੇ ਵਿਊ ਦੇਖੋ ਮਿੱਤਰੋ ਪੈਰ ਮੇਰੇ ਵਿੱਚੇ ਵੜੀ ਜਾਂਦੇ ਨੇ ਖੋਤੀ ਦੇ ਬੱਚੇ
ਤੇ ਉਹਨੇ ਅੱਗੇ ਬਿਠਾ ਕੇ ਮੈਨੂੰ ਇੰਨਾ ਕੰਮ ਖਰਾਬ ਕਰਤਾ। ਜਿਵੇਂ ਕੁਝ ਖਾਧਾ ਹੁੰਦਾ ਨਾ ਗਾਈਜ਼, ਮੇਰਾ ਬਾਹਰ ਆ ਜਾਣਾ ਸੀ, ਢਿੱਡ ਮੇਰਾ ਘੂੰ ਕਰਨ ਲੱਗ ਪਿਆ। ਉੱਧਰ ਪੇਜ ਆ ਨਾ ਜਿਹੜੀ, ਉਹ ਪਤਾ ਨਹੀਂ ਕਿਹੜੀ ਸਕੇਟਿੰਗ ਕਰਨ ਲੱਗੀ ਹੈ। ਭਾਜੀ ਮੈਂ ਨਹੀਂ ਜਾਂਦਾ, ਮੈਂ ਨਹੀਂ ਜਾਂਦਾ। ਵੜ ਕੇ ਭਾਂਡੇ 'ਚ ਛੇਕ ਮੈਂ ਇਹਨਾਂ ਚੱਕ ਚੱਪੜੀ ਪੜਾਣਾ। ਇਹ ਚਾਹੁੰਦੇ ਹੋ ਜਿੱਥੋਂ ਪੇਜ ਡਿੱਗੀ ਆ ਮੈਂ ਵੀ ਡਿੱਗਾ, ਪਰ ਮੈਂ ਨਹੀਂ ਕਰਨਾ ਚਾਹੁੰਦਾ ਇਹ। ਇੱਥੇ ਵੀ ਵਧੀਆ ਫੋਟੋ ਲੈਣੇ ਆ ਇੱਕ ਵਧੀਆ ਜੀ।